सिख चैनल देख रहे यूके यूरोप ते देश विदेश की संगत नूं वाहिगुरू जी का खालसा वाहिगुरू जी की फतेह। मैं हरिंदर सिंह गिल ते इस वेले असी खड़े अमृतसर के शहर के एयरपोर्ट रोड के उत्ते जिथे कि हॉस्पिटल दे विच चरणजीत सिंह चड्डा का बेटा इंद्रप्रीत सिंह जिसने अपने आप नूं गोली मार ली है उस नूं इस हॉस्पिटल दे विच लिआंदा गया जिथे डॉक्टरां ने उस नूं मृतक घोषित कर दिता। चरणजीत सिंह चड्डा वह व्यक्ति जिहड़ा चीफ खालसा दवान CKD संस्था जिहड़ी उसका प्रधान सीगा जिसकी एक अश्लील वीडियो अश्लील MMS जिहड़ा आया वह बीते कुछ दिन पहला सामने आया सीगा। उस तों बाद दे विच चरणजीत सिंह चड्डा जिहड़ा आ वह काफ़ी विवादां दे विच घिर गया सीगा ते पुलिस दी गिरफ्त तों अजे बाहर सीगा। उसके बेटे इंद्रप्रीत सिंह नूं पुलिस दे वल्लों जिहड़ा बुलाया गया सी, चाहे उस नूं अगाऊं जमानत भी मिल गई सी पर पुलिस जांच दे विच सहयोग करन दी गल जिहड़ी आ उह पुलिस ने जरूर कही सीगी। ते उस तों बाद दे विच परिवार दे विच वी दस्सिया जा रिहा कि कुछ लड़ाई झगड़ा जिहड़ा आ उह होया। उस तों बाद दे विच इंद्रप्रीत ने अपने आप को गोली मार के खुदकुशी कर ली, सुसाइड कर लिया आ। यह भी कहा जा रहा कि परिवार के झगड़ा होया नाल यह भी कहा जा रहा कि वो थोड़े दिनों तो डिप्रैशन दे विच भी सीगा क्योंकि जिस तरह की हरकत उसके पिता के वलों की गई जिस तरह की हरकत उसके पिता दी सामने आई उसनों लैके समाज के रहना भी कितने ना कि औखा जिहड़ा जरूर हो जाता रिश्तेदारी दे आंढ गुआंढ दे समुचे सिख जगत दे एक म्यारी संस्था के प्रधान के वलों जो कारा किया गया तो इंद्रप्रीत सिंह भी उस ही संस्था के एक महत्वपूर्ण अहदे दे उत्ते सीगा ते काफ़ी सारे इन्हां दे रिश्तेदार जिहड़े उह वी दस्सिया जांदा कि इस विच चीफ खालसा दवान संस्था दे विच जिहड़ा ट्रस्ट है उस दे मैंबर जिहड़े आ उह वी सीगे। सो अज दी जिहड़ी घटना आ इह होई आ कि हुण तों कुझ ही देर पहलां इंद्रप्रीत सिंह जिहड़ा चरणजीत सिंह चड्डा दा बेटा आ उसने अपने आप नूं गोली मार ली जिस नूं IVY हॉस्पिटल जिहड़ा कि अमृतसर दे एयरपोर्ट रोड दे उत्ते स्थित आ इत्थे लिआंदा गया जिथे डॉक्टरां ने उस नूं मृतक घोषित कर दिता आ। सो उसने अपने रिवालवर दे नाल ही खुद नूं गोली जिहड़ी आ उह मार ली आ। इह वी कहा जा रिहा कि कुछ दिनां तों डिप्रैशन दे विच सीगा अपने आप नूं कमरे दे विच बंद ਕੀਤਾ ਹੋਇਆ ਸੀਗਾ ਬਹੁਤ ਘੱਟ ਬਾਹਰ ਜਿਹੜਾ ਆ ਉਹ ਨਿਕਲਦਾ ਸੀਗਾ ਪਰਿਵਾਰ ਦੇ ਨਾਲ ਵੀ ਗੱਲਬਾਤ ਨਹੀਂ ਸੀ ਕਰਦਾ ਅਤੇ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਵੀ ਸਾਹਮਣੇ ਆ ਰਹੀਆਂ ਨੇ ਕਿ ਦੋਨੋਂ ਭਰਾਵਾਂ ਦੇ ਵਿੱਚ ਜਿਹੜੀ ਆ ਉਹ ਲੜਾਈ ਹੋਈ ਕਿਉਂਕਿ ਚਰਨਜੀਤ ਸਿੰਘ ਚੱਡਾ ਜਿਹੜਾ ਆ ਉਸਦੇ ਦੋ ਬੇਟੇ ਆ ਇੱਕ ਬੇਟੀ ਆ ਦੋ ਬੇਟਿਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੀ ਆ ਲੜਾਈ ਵੀ ਹੋਈ ਨਾਲੇ ਵੈਸੇ ਵੀ ਮਾਹੌਲ ਜਿਹੜਾ ਆ ਉਹ ਇਸ ਤਰ੍ਹਾਂ ਦਾ ਹੈਗਾ ਆ ਕਿ ਜਿਸ ਤਰ੍ਹਾਂ ਦੀ ਹਰਕਤ ਉਹਨਾਂ ਦੇ ਪਿਤਾ ਦੇ ਵੱਲੋਂ ਕੀਤੀ ਗਈ ਜਿਸ ਤਰ੍ਹਾਂ ਦੀ ਹਰਕਤ ਉਹਨਾਂ ਦੇ ਪਿਤਾ ਦੀ ਸਾਹਮਣੇ ਆਈ ਆ ਉਸ ਚੀਜ਼ ਨੂੰ ਮੁੱਖ ਰੱਖ ਕੇ ਜਿਹੜਾ ਆ ਉਹ ਦੇਖਿਆ ਜਾਵੇ ਤਾਂ ਸਮਾਜ ਦੇ ਵਿੱਚ ਜੀਣਾ ਵੀ ਕਿਤੇ ਨਾ ਕਿਤੇ ਮੁਸ਼ਕਲ ਸੀਗਾ। ਸੋ ਇਸ ਕਰਕੇ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਇੰਦਰਪ੍ਰੀਤ ਸਿੰਘ ਨੇ ਕਰ ਲਈ ਹੈ ਜਿਹੜਾ ਕਿ ਚਰਨਜੀਤ ਸਿੰਘ ਚੱਡਾ ਦਾ ਬੇਟਾ ਸੀਗਾ। ਸੋ ਅੱਜ ਦੀ ਇਹ ਜਿਹੜੀ ਖਬਰ ਆ ਅੰਮ੍ਰਿਤਸਰ ਤੋਂ ਆ ਰਹੀ ਹੈ ਚੀਫ ਖਾਲਸਾ ਦੀਵਾਨ ਸੰਸਥਾ ਜਿਸ ਦੇ ਪ੍ਰਧਾਨ ਚਰਨਜੀਤ ਸਿੰਘ ਚੱਡਾ ਦੀ ਇੱਕ ਅਸ਼ਲੀਲ ਵੀਡੀਓ ਇੱਕ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਸਾਹਮਣੇ ਆਈ ਸੀ ਉਸ ਪ੍ਰਿੰਸੀਪਲ ਦੇ ਵੱਲੋਂ ਵੀ ਮੀਡੀਆ ਦੇ ਸਾਹਮਣੇ ਆ ਕੇ ਅਜਿਹੇ ਬਿਆਨ ਜਿਹੜੇ ਆ ਉਹ ਦਿੱਤੇ ਗਏ ਸੀਗੇ ਕਿ ਜਿੱਥੇ ਚਰਨਜੀਤ ਸਿੰਘ ਚੱਡਾ ਦੋਸ਼ੀ ਆ ਉਸ ਦੇ ਨਾਲ ਨਾਲ ਇੰਦਰਪ੍ਰੀਤ ਸਿੰਘ ਵੀ ਕਿਤੇ ਨਾ ਕਿਤੇ ਉਸਨੂੰ ਧਮਕੀਆਂ ਦੇ ਰਿਹਾ ਧਮਕਾ ਰਿਹਾ ਆ। ਉਸੇ ਚੀਜ਼ ਨੂੰ ਹੀ ਮੁੱਖ ਰੱਖਦਿਆਂ ਪੁਲਿਸ ਨੇ ਵੀ ਇੰਦਰਪ੍ਰੀਤ ਨੂੰ ਬੁਲਾਇਆ ਸੀਗਾ ਚਾਹੇ ਕਿ ਜ਼ਮਾਨਤ ਮਿਲ ਗਈ ਸੀਗੀ ਪਰ ਜਾਂਚ ਦੇ ਵਿੱਚ ਸਹਿਯੋਗ ਕਰਨ ਦੀ ਗੱਲ ਜਿਹੜੀ ਕਹੀ ਗਈ ਸੀ। ਸੋ ਇਸ ਮਾਮਲੇ ਦੇ ਵਿੱਚ ਵੀ ਪੁਲਿਸ ਤਫਤੀਸ਼ ਕਰੇਗੀ ਕਿ ਇਹ ਖੁਦਕੁਸ਼ੀ ਜਿਹੜੀ ਆ ਕਿਉਂ ਹੋਈ ਹੈ ਇਸ ਮਾਮਲੇ ਦੇ ਨਾਲ ਸੰਬੰਧਿਤ ਗੱਲਾਂ ਨੂੰ ਲੈ ਕੇ ਖੁਦਕੁਸ਼ੀ ਹੋਈ ਹੈ ਜਾਂ ਪਰਿਵਾਰ ਦੇ ਵਿੱਚ ਕੀ ਝਗੜਾ ਚੱਲ ਰਿਹਾ ਸੀ ਜਾਂ ਕੀ ਗੱਲਬਾਤ ਹੋਈ ਜਾਂ ਕਿਸ ਦੇ ਸਿਰ ਚੜ ਕੇ ਇਹ ਖੁਦਕੁਸ਼ੀ ਜਿਹੜੀ ਆ ਉਹ ਕੀਤੀ ਗਈ ਆ। ਚਰਨਜੀਤ ਸਿੰਘ ਚੱਡਾ ਜਿਸ ਨੇ ਇੱਕ ਅਜਿਹਾ ਕੰਮ ਕੀਤਾ ਜਿਸ ਨੂੰ ਦੇਖ ਕੇ ਕੋਈ ਵੀ ਵਿਅਕਤੀ ਜਿਹੜਾ ਆ ਉਹ ਸ਼ਰਮਸਾਰ ਹੋ ਜਾਏਗਾ ਕਿਉਂਕਿ ਇੱਕ ਬਜ਼ੁਰਗ ਵਿਅਕਤੀ 83-84 ਸਾਲ ਦੀ ਉਮਰ ਦਾ ਜਿਸਨੇ ਇੱਕ ਆਪ ਤੋਂ ਅੱਧੀ ਉਮਰ ਦੀ ਔਰਤ ਦੇ ਨਾਲ ਇੱਕ ਅਸ਼ਲੀਲ ਹਰਕਤ ਜਿਹੜੀ ਕੀਤੀ ਜਿਸ ਦੀ ਵੀਡੀਓ ਬਣ ਗਈ ਕੁਛ ਲੋਕਾਂ ਦੇ ਹੱਥ ਆ ਗਈ ਉਹਨਾਂ ਨੇ ਡੀਲ ਕਰਨ ਦੀ ਕੋਸ਼ਿਸ਼ ਕੀਤੀ ਪਰ ਚਰਨਜੀਤ ਸਿੰਘ ਚੱਡਾ ਨੇ 65,000 ਰੁਪਇਆ ਦੇ ਕੇ ਬਾਕੀ ਪੈਸੇ ਦੇਣ ਤੋਂ ਇਨਕਾਰ ਕਰਕੇ ਉਹਨਾਂ ਦੇ ਉੱਤੇ ਪਰਚਾ ਦਰਜ ਕਰਵਾ ਦਿੱਤਾ ਜਿਸ ਤੋਂ ਬਾਅਦ ਦੇ ਵਿੱਚ ਉਹਨਾਂ ਵਿਅਕਤੀਆਂ ਦੇ ਵੱਲੋਂ ਉਸ ਵੀਡੀਓ ਨੂੰ ਰਿਲੀਜ਼ ਕਰ ਦਿੱਤਾ ਗਿਆ ਜਿਸ ਤੋਂ ਬਾਅਦ ਦੇ ਵਿੱਚ ਸਾਰਾ ਵਿਵਾਦ ਜਿਹੜਾ ਹੈ ਉਹ ਭੱਗ ਗਿਆ ਅਤੇ ਅੱਜ ਕੱਲ੍ਹ ਇੱਥੇ ਪਹੁੰਚੀ ਕਿ ਚਰਨਜੀਤ ਸਿੰਘ ਚੱਡਾ ਦਾ ਬੇਟਾ ਇੰਦਰਪ੍ਰੀਤ ਸਿੰਘ ਜਿਸ ਨੇ ਇਸੇ ਚੀਜ਼ ਦੇ ਚੱਲਦਿਆਂ ਖੁਦਕੁਸ਼ੀ ਜਿਹੜੀ ਆ ਕਰ ਲਈ। ਸੋ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਪੁਲਿਸ ਪ੍ਰਸ਼ਾਸਨ ਕਰੇਗਾ। ਸੋ ਤੁਸੀਂ ਦੇਖ ਸਕਦੇ ਜੇ ਕਿ ਇਸ ਵੇਲੇ IVY ਹੋਸਪਿਟਲ ਜਿਹੜਾ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਦੇ ਉੱਤੇ ਸਥਿਤ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿੱਥੇ ਤੈਨਾਤ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਸਮੁੱਚਾ ਮੀਡੀਆ ਜਿਹੜਾ ਆ ਉਹ ਵੀ ਇੱਥੇ ਇਕੱਠਾ ਹੋਇਆ ਆ ਇਕੱਤਰ ਹੋਇਆ ਆ ਜਿਨ੍ਹਾਂ ਦੇ ਵੱਲੋਂ ਇਹ ਖਬਰ ਜਿਹੜੀ ਆ ਉਹ ਪਹੁੰਚਾਈ ਜਾ ਰਹੀ ਆ ਵੱਖ ਵੱਖ ਜਗ੍ਹਾ 'ਤੇ। ਜਾਂ ਚਰਨਜੀਤ ਸਿੰਘ ਚੱਡਾ ਤੱਕ ਇਹ ਖਬਰਾਂ ਜਿਹੜੀਆਂ ਆ ਉਹ ਪਹੁੰਚਣਗੀਆਂ ਉਸ ਤੱਕ ਇਹ ਗੱਲ ਜਿਹੜੀ ਆ ਉਹ ਪਹੁੰਚੇਗੀ ਤਾਂ ਜ਼ਰੂਰ ਆਪਣੇ ਕੀਤੇ ਦੇ ਉੱਤੇ ਕਿਤੇ ਨਾ ਕਿਤੇ ਪਛਤਾਵਾ ਜਿਹੜਾ ਆ ਹੋਵੇਗਾ। ਸੋ ਅਬ ਪਛਤਾਏ ਕਿਆ ਹੋ ਜਬ ਚਿੜੀਆ ਚੁੱਗ ਗਈ ਖੇਤ ਵਾਲੀ ਕਹਾਵਤ ਜਿਹੜੀ ਹੈ ਇਸੇ ਬਿਲਕੁਲ ਸੱਚ ਸਾਬਤ ਹੁੰਦੀ ਆ ਕਿ ਇਸ ਵਿਅਕਤੀ ਨੇ ਜੋ ਹਰਕਤ ਕੀਤੀ ਉਸ ਦਾ ਖਾਮਿਆਜ਼ਾ ਉਸਨੂੰ ਖੁਦ ਨੂੰ ਭੁਗਤਣਾ ਪੈ ਰਿਹਾ। ਉਸਦੇ ਸਾਹਮਣੇ ਉਸ ਦੀਆਂ ਕੀਤੀਆਂ ਹੋਈਆਂ ਗੱਲਾਂ ਉਸਦੀਆਂ ਕੀਤੀਆਂ ਹੋਈਆਂ ਕਰਤੂਤਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਆ। ਇਸ ਵੇਲੇ ਡੈੱਡ ਬੋਡੀ ਇੰਦਰ
ਗੁਰਪ੍ਰੀਤ ਸਿੰਘ ਦੀ ਜਿਹੜੀ ਆ ਉਹ ਆਈ ਵੀ ਵਾਈ ਹੋਸਪਿਟਲ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਥਿਤ ਆ ਉੱਥੇ ਆ। ਸੋ ਅੱਜ ਦੀ ਇਹ ਬ੍ਰੇਕਿੰਗ ਜਿਹੜੀ ਨਿਊਜ਼ ਆ ਉਹ ਅਸੀਂ ਸਿੱਖ ਸੰਗਤਾਂ ਤੱਕ ਪਹੁੰਚਾ ਰਹੇ ਹਾਂ। ਚਰਨਜੀਤ ਸਿੰਘ ਚੱਡਾ ਦੇ ਬੇਟੇ ਵੱਲੋਂ ਅੱਜ ਖੁਦਕੁਸ਼ੀ ਕੀਤੀ ਗਈ ਜੋ ਜਿਸਦੀ ਡੈੱਡ ਬਾਡੀ ਦੇ ਵਾਸਤੇ ਜਿਹੜੀ ਮੋਬਾਈਲ ਫੋਰੈਂਸਿਕ ਵੈਨ ਆ ਪੰਜਾਬ ਪੁਲਿਸ ਦੀ ਉਹ ਹੋਸਪਿਟਲ ਆਈ ਵੀ ਵਾਈ ਪਹੁੰਚ ਚੁੱਕੀ ਆ ਜਿੱਥੇ ਇੰਦਰਪ੍ਰੀਤ ਸਿੰਘ ਦੀ ਡੈੱਡ ਬਾਡੀ ਜਿਹੜੀ ਆ ਉਹ ਇਸ ਵੈਨ ਦੇ ਵਿੱਚ ਲਿਜਾਈ ਜਾਊਗੀ ਪੁਲਿਸ ਜਾਂਚ ਵਾਸਤੇ, ਕਿਉਂਕਿ ਤਫਤੀਸ਼ ਦਾ ਹਿੱਸਾ ਜਿਹੜਾ ਉਹ ਅਜੇ ਬਾਕੀ ਆ ਕਿ ਤਫਤੀਸ਼ ਜਿਹੜੀ ਆ ਉਹ ਕੀਤੀ ਜਾਣੀ ਆ ਕਿ ਮਾਮਲਾ ਜਿਹੜਾ ਕੀ ਆ, ਕਿਸ ਤਰ੍ਹਾਂ ਦੇ ਨਾਲ ਖੁਦਕੁਸ਼ੀ ਹੋਈ ਆ, ਕੀ ਕੁਝ ਹੋਇਆ। ਪੂਰੇ ਮਾਮਲੇ ਦੀ ਤਫਤੀਸ਼ ਵਾਸਤੇ ਪੰਜਾਬ ਪੁਲਿਸ ਦੀ ਮੋਬਾਈਲ ਫੋਰੈਂਸਿਕ ਵੈਨ ਜਿਹੜੀ ਆ ਉਹ ਹੋਸਪਿਟਲ ਪਹੁੰਚ ਚੁੱਕੀ ਹੈ। ਇੰਦਰਪ੍ਰੀਤ ਸਿੰਘ ਚੱਡਾ, ਚਰਨਜੀਤ ਸਿੰਘ ਚੱਡਾ ਦਾ ਬੇਟਾ ਜਿਸ ਦੀ ਅੱਜ ਮੌਤ ਹੋ ਚੁੱਕੀ ਆ, ਉਹ ਉਸ ਗੱਡੀ, ਉਸ ਫੋਰਚੂਨਰ ਗੱਡੀ ਨੂੰ ਜਿਹੜਾ ਆ ਉਹ ਪੁਲਿਸ ਵਾਲਾ ਉਸ ਵੈਪਨ, ਚਰਨਜੀਤ ਸਿੰਘ ਚੱਡਾ ਦੇ ਬੇਟੇ ਇੰਦਰਪ੍ਰੀਤ ਸਿੰਘ ਦੀ ਡੈੱਥ ਜਿਹੜੀ ਆ ਹੋ ਚੁੱਕੀ ਆ, ਖੁਦਕੁਸ਼ੀ ਅੱਜ ਕੀਤੀ ਗਈ ਉਸ ਦੇ ਵੱਲੋਂ, ਅਤੇ ਉਸਦੀ ਡੈੱਡ ਬੋਡੀ ਜਿਹੜੀ ਆ ਉਹ ਹੋਸਪਿਟਲ ਤੋਂ ਲਿਜਾਈ ਜਾਵੇਗੀ ਵੈਨ ਦੇ ਵਿੱਚ। ਪ੍ਰੀਲਿਮਿਨਰੀ ਇਨਫੋਰਮੇਸ਼ਨ ਇਹ ਹੈ ਕਿ ਇੰਦਰਪ੍ਰੀਤ ਚੱਡਾ ਜੋ ਹੈ ਐਜ ਪਰ ਦੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਐਂਡ ਇਨਵੈਸਟੀਗੇਸ਼ਨ ਸੋ ਫਾਰ ਕਿ ਉਹਨਾਂ ਨੇ ਸੁਸਾਈਡ ਕਮਿਟ ਕੀਆ ਹੈ ਵਿਦ ਅ ਵੈਪਨ। So the further investigation is on. Sir, ये पता लगा है कि किनसे मिलने गए थे, क्या कुछ ये डिटेल्स अभी हम वर्कआउट कर रहे हैं। सुसाइड नोट देखिए, ऐसा है कि डिटेल जो है वो चल रही है अभी तो इंसिडेंट की। सर, अभी तक कोई सुसाइड नोट नहीं है, वी आर वेरीफाइंग, वी आर द फोरेंसिक टीम्स हैव कम, वी आर एग्जामिनिंग, बिकॉज जो सीन ऑफ अकरेंस है वो व्हीकल के अंदर बताया गया है, तो दैट फोरेंसिक टीम हैज कम, दे आर एग्जामिनिंग दैट एंड बाकी भी उनके जो फैमिलीज है उनसे कॉन्टैक्ट एस्टैब्लिश हो गया। वी विल इवेल्युएट, वील गेट अ पोस्टमार्टम ऑल्सो डन एंड ऑल दी फर्दर डिटेल्स वील शेयर विद यू टुमारो। आई विटनेस से कोई बात नहीं, इन्वेस्टिगेशन ज्वाइन कर ली थी, वाज द क्वेश्चनिंग ऑफ द सेट ओवर और स्टिल गोइंग ऑन विद इन द पीसी? नहीं, ये तो एक सेशन हुआ था हमारे एसआईटी के साथ, फर्दर इन्वेस्टिगेशन स्टिल ऑन।